ਜਿਹੜੇ ਬੱਚੇ ਪੜ੍ਹਦੇ ਆ ਉਹ ਉਹਨਾਂ ਨੂੰ ਕਹਿ ਦਿੰਦੇ ਆ ਵੀ ਕਰੈਕਟਰ ਸਕੈਚ ਕਿਸੇ ਚੀਜ਼ ਦਾ ਤਿਆਰ ਕਰਨਾ ਜਾਂ ਸੈਂਟਰ ਆਈਡੀਆ ਦਾ ਉਹ ਜਪਜੀ ਸਾਹਿਬ ਦਾ। ਫਿਰ ਸਵਾਲ ਕੀਤਾ ਜੇ ਗਿਆ ਸੀ ਕਹਿੰਦੇ ਮਹਾਰਾਜ ਵੀ ਜਪਜੀ ਸਾਹਿਬ ਦਾ ਵੀ ਸਾਰ ਅੰਸ਼ ਹੈਗਾ ਇਹਦੇ ਵਿੱਚ ਵੀ ਬਹੁਤ ਸੰਖੇਪ ਦੀ ਛੋਟੀ ਗੱਲ ਲਿਖੀ ਹੋਈ ਜਿਹੜੀ ਸਮਝ ਦੇ ਵਿੱਚ ਪੈ ਜਾਵੇ। ਕਹਿੰਦੇ ਵੀ ਗੁਰਸਿੱਖਾਂ ਦਾ ਨਿਤਨੇਮ ਕਰਦਾ ਹੁੰਦਾ ਕਹਿੰਦੇ ਜੀ ਬਿਲਕੁਲ ਕਰਦਾ ਹੁੰਦਾ ਕਹਿੰਦਾ ਜਦੋਂ ਅਸੀਂ ਸਵਈਏ ਪੜ੍ਹਦੇ ਹਾਂ ਸਵਈਏ ਜਪਜੀ ਸਾਹਿਬ ਤੋਂ ਵੀ ਬਹੁਤ ਛੋਟੀ ਜਾਂ ਕਹਿ ਲਓ ਵੀ ਥੋੜੀਆਂ ਪੰਕਤੀਆਂ ਦੀ ਬਾਣੀ ਹੈ ਪੜ੍ਹਦਾ ਕਹਿੰਦਾ ਹਾਂਜੀ। ਕਹਿੰਦੇ ਫਿਰ ਉਹਦੇ ਵਿੱਚ ਇੱਕ ਬਚਨ ਗੁਰੂ ਸਾਹਿਬ ਨੇ ਕੀਤਾ ਹੈ ਕਿ ਜਿਹਨਾਂ ਨੇ ਪਿਆਰ ਕੀਤਾ ਹੈ ਪ੍ਰੇਮ ਕੀਤਾ ਹੈ ਉਹਨਾਂ ਦੀ ਗੱਲ ਕਹੀ ਤੇ ਕਥੀ ਨਹੀਂ ਜਾ ਸਕਦੀ। ਭਾਈ ਤੂੰ ਗੁਰੂ ਦੇ ਨਾਲ ਪਿਆਰ ਕਰਿਆ ਕਰ ਅਖਰ ਸਤਨਾਮ ਸ੍ਰੀ ਤੂੰ ਕੁਛ ਵੀ ਨਹੀਂ ਕਰ ਸਕਦਾ ਬਾਣੀ ਨਹੀਂ ਪੜ੍ਹ ਸਕਦਾ ਗੁਰੂ ਨੂੰ ਪੂਰਨ ਤੌਰ ਤੇ ਨਹੀਂ ਜਾਣ ਸਕਦਾ ਤੇ ਗੁਰੂ ਨੂੰ ਪੂਰਨ ਤੌਰ ਤੇ ਜਾਣਨ ਵਾਸਤੇ ਗੁਰੂ ਨਾਲ ਪਿਆਰ ਕਰਨਾ ਸ਼ੁਰੂ ਕਰਦੇ ਆ ਅਖਰ ਸਤਨਾਮ ਸ੍ਰੀ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਹ ਸਲਾਦ ਪੜ੍ਹਦੇ ਨੇ ਜਾਓ ਪਾਓ ਪ੍ਰੇਮ ਖੇਲਣ ਖਚਾਓ ਸਿਰ ਤੱਕ ਹਲੀ ਗਲੀ ਗਲੀ ਜਾਵੇ। ਜਿਹਨਾਂ ਨੇ ਅੰਮ੍ਰਿਤ ਪਾਨ ਕੀਤਾ ਗੁਰਸਿੱਖ ਪਿਆਰਿਆਂ ਨੇ ਸ਼ਾਇਦ ਉਹਨਾਂ ਨੂੰ ਇਹ ਗੱਲ ਯਾਦ ਹੋਵੇਗੀ ਕਿ ਧੰਨ ਗੁਰੂ ਕਲਗੀਧਰ ਨੇ ਬਚਨ ਕੀਤਾ ਸੀ ਕਿ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ। ਖਾਲਸਾ ਜਿਹੜਾ ਹੈ ਪੰਜ ਪਿਆਰੇ ਸਾਹਿਬਾਨ ਜਦੋਂ ਖੜੇ ਹੋ ਕੇ ਤੁਸੀਂ ਅੰਮ੍ਰਿਤ ਦੀ ਦਾਤ ਲੈਣ ਜਾਂਦੇ ਹੋ ਜਲਾਖੀ ਬਣ ਕੇ ਜਗਿਆਸੂ ਬਣ ਕੇ ਉਹ ਇਹ ਬਚਨ ਤੁਹਾਨੂੰ ਪ੍ਰੋਪਰਲੀ ਕਰਦੇ ਨੇ ਕਿ ਭਾਈ ਜੇ ਗੁਰੂ ਦੀ ਸ਼ਰਨ ਦੇ ਵਿੱਚ ਅੱਜ ਤੋਂ ਤੁਸੀਂ ਆਏ ਹੋ ਅੱਜ ਤੋਂ ਇਹ ਜਿਹੜਾ ਸੀਸ ਹੈ ਇਹ ਤੁਹਾਡਾ ਆਪਣਾ ਨਹੀਂ ਇਹ ਗੁਰੂ ਦਾ ਹੈ ਆਖਰ ਸਤਨਾਮ। ਜਦੋਂ ਗੁਰੂ ਨੂੰ ਲੋੜ ਪੈ ਜਾਵੇ ਤੇ ਇਹਨੂੰ ਭੇਟ ਕਰਨ ਤੋਂ ਗੁਰੇਜ਼ ਨਹੀਂ ਕਰਨਾ ਗੱਦ ਕੇ ਆਖਰ ਸਤਨਾਮ। ਅੱਜ ਗੁਰਸਿੱਖੀ ਦੀ ਪ੍ਰਯੋਗਸ਼ਾਲਾ ਦੇ ਵਿੱਚ ਜਿਹਨਾਂ ਮਰਜ਼ੀ ਜਿਹੜੇ ਗੁਰਸਿੱਖਾਂ ਦੇ ਜੀਵਨ ਨੂੰ ਗੁਰੂ ਸਾਹਿਬਾਨਾਂ ਦੇ ਜੀਵਨ ਨੂੰ ਗੁਰੂ ਕੇ ਪਿਆਰਿਆਂ ਦੇ ਜੀਵਨ ਨੂੰ ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਮਾਤਾ ਸੁੰਦਰ ਕੌਰ ਜੀ ਮਾਤਾ ਸਾਹਿਬ ਕੌਰ ਜੀ ਹੋਰ ਹੋਰ ਸਿੱਖਾਂ ਨੇ ਗੁਰਸਿੱਖੀ ਫਲਵਾੜੀ ਵਾਸਤੇ ਬੜਾ ਬੜਾ ਕੁਰਬਾਨ ਕੀਤਾ ਗੱਲ ਕਿ ਆਖਰ ਸਤਨਾਮ। ਉਸੇ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਅਸੀਂ ਸਾਥਾਂ ਸਾਂਝੀ ਕਰਨੀ ਹੈ। ਕੋਈ ਵੀ ਰਸਨਾ ਬਾਜੀ ਨਾ ਰਾਜੇ ਸਭਨਾਂ ਨੇ ਇੱਕ ਵਾਰੀ ਆਖਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਕਿਉਂਕਿ ਅੱਜ ਦਾ ਜਿਹੜਾ ਦਿਨ ਹੈ ਮੈਂ ਪਹਿਲਾਂ ਹੀ ਇੱਥੇ ਬੇਨਤੀ ਕਰਕੇ ਗਿਆ ਸੀ ਮੁਸਲਮਾਨ ਧਰਮ ਦੇ ਅੰਦਰ ਸ਼ਾਇਦ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ ਸਾਡੇ ਵਿੱਚੋਂ ਅਖਾਣ ਮਿਟਦੇ ਜਾ ਰਹੇ ਨੇ। ਪਹਿਲਾਂ ਤਾਂ ਇਹ ਸੀ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ ਪੰਜਾਬ ਜਿਹੜਾ ਹੈ ਇਹਦੇ ਵਿੱਚ ਬਾਹਰੋਂ ਬੜੇ ਹਮਲੇ ਹੁੰਦੇ ਆਏ ਬੜਾ ਕੁਝ ਅੱਜ ਤੋਂ ਨੇ ਜਿਉਂ ਇਹ ਸ੍ਰਿਸ਼ਟੀ ਦੀ ਪਾਲਣਾ ਹੋਈ ਆ ਇਸ ਪਾਸੋਂ ਆਉਣ ਵਾਲੇ ਲੋਕਾਂ ਨੇ ਸਾਡੇ ਪੰਜਾਬ ਨੂੰ ਪਹਿਲਾਂ ਮਿਟਣਾ ਸ਼ੁਰੂ ਕੀਤਾ ਤੇ ਪੰਜਾਬ ਏਡਾ ਹੌਸੇ ਵਾਲਾ ਹੋ ਗਿਆ ਕਿ ਇਸ ਪੰਜਾਬ ਵਿੱਚ ਇਹ ਅਖਾਣ ਲਾਗੂ ਹੋ ਗਿਆ ਕਿ ਪੰਜਾਬ ਦੇ ਜੰਮਿਆਂ ਦੀ ਨਿਤ ਰੋਜ਼ ਹੀ ਕਿਤੇ ਨਾ ਕਿਤੇ ਜਾਣਦਾ। ਆਓ ਅੱਜ ਸਿੱਖ ਪਿਆਰਿਆਂ ਦੇ ਜੀਵਨ ਨੂੰ ਜਾਣਨ ਵਾਸਤੇ ਬੈਠੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪਾਵਨ ਪ੍ਰਮਾਣ ਅਨੰਦਪੁਰ ਸਾਹਿਬ ਦੀ ਧਰਤੀ ਹੈ ਜਲੰਧਰ ਬਾਣੀ ਘੇਰਾਬੰਦੀ ਕਰਕੇ ਅਨੰਦਪੁਰ ਸਾਹਿਬ ਦੀ ਹੁਕਮ ਕੀਤਾ ਕਿ ਆਖਿਓ ਤੱਕ ਕਰੋ ਕੋਸ਼ਿਸ਼ ਕਰਾਂ ਮੈਂ ਕਿ ਅੱਗੇ ਪਿੱਛੇ ਸਮਾਂ ਹੋ ਗਿਆ ਉਹ ਤੁਸੀਂ ਐਡਜਸਟ ਕਰ ਲਿਆ ਹੁਣ ਅਨੰਦਪੁਰ ਸਾਹਿਬ ਦੀ ਘੇਰਾਬੰਦੀ ਹੈ ਗੁਰੂ ਕੇ ਪਿਆਰੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਅੰਦਰ ਉਹ ਮਰਜੀਵੜੇ ਗੁਰਸਿੱਖ ਪਿਆਰਾ ਪ੍ਰਾਣਾ ਤੋਂ ਪਿਆਰੇ ਗੁਰਸਿੱਖ ਉਸ ਕਿਲੇ ਦੇ ਅੰਦਰ ਬਾਣੀ ਨਿਰੰਤਰ ਚੱਲਦੀ ਹੈ ਭੁੱਖਣ ਪਿਆਸੇ ਅੱਠ ਨੌ ਮਹੀਨੇ ਦੀ
ਘੇਰਾਬੰਦੀ ਹੋਈ ਹੈ। ਜਰਬਾਨਿਆਂ ਨੇ ਰਸਤੇ ਪਾਣੀ ਜਾਣਾ ਅੰਦਰ ਬੰਦ ਕਰ ਦਿੱਤਾ। ਇਹ ਗੁਰੂ ਕੇ ਲਾਲਾ ਨੇ ਨਾ ਭੁੱਖ ਦੇਖੀ ਨਾ ਤ੍ਰੇਹ ਦੇਖੀ, ਕੇਵਲ ਤੇ ਕੇਵਲ ਗੁਰੂ ਦਾ ਪਿਆਰ ਦੇਖਿਆ। ਕੋਈ ਸਤਨਾਮ ਸਤਿਗੁਰ ਜੀ ਦੇ ਨਾਲ ਪਿਆਰ ਕਰਨ ਵਾਲੇ ਉਹ ਗੁਰਸਿੱਖ ਅੰਦਰ ਮੌਜੂਦ ਨੇ ਕਿਲੇ ਦੇ। ਉਹਨਾਂ ਗੁਰਸਿੱਖਾਂ ਨੇ ਦਰਖਤਾਂ ਦੀਆਂ ਛਿੱਲਾਂ ਲਾ ਲਾ ਕੇ ਵਾਲ ਵਾਲ ਕੇ ਖਾਧੀਆਂ, ਪੱਤੇ ਖਾਧੇ, ਬੜਾ ਕੁਛ ਤਨ ਦੇ ਉੱਤੇ ਸਹਿ ਕੀਰਤਨ ਹੁੰਦਾ ਹੈ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ। ਭਾਈ ਦਇਆ ਸਿੰਘ ਨੇ, ਭਾਈ ਉਦਿਆ ਸਿੰਘ ਨੇ ਗੁਰਸਿੱਖ ਬਹਿ ਕੇ ਸਤਿਗੁਰੂ ਜੀ ਦੇ ਹਜ਼ੂਰ ਦੇ ਵਿੱਚ ਇੰਨਾ ਕੁ ਸਹਿ ਕੇ ਵੀ ਬੜੇ ਪਿਆਰੇ ਬਚਨ ਗੁਰੂ ਸਾਹਿਬ ਜੀ ਦੇ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਪਿਆਰੇ ਬਚਨ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪੜ੍ਹ ਰਹੇ ਨੇ, ਬਚਨ ਕਰ ਰਹੇ ਨੇ। Thank you.
سيدنا
ਅਭਿਆਪੀ ਲੈ ਕੇ ਚਲ ਗਏ ਉਸ ਅਨੰਦਨ ਦੇ ਪੁਰੀ ਦੇ ਵਿੱਚ ਜਿੱਥੇ ਸੱਚੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਉਹ ਮਰਜੀ ਬੜੇ ਕੋਈ ਸਿੱਖ ਜਿਹੜੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੇ ਫੌਜਾਂ ਨੇ ਕਿਉਂਕਿ ਬਾਈ ਧਾਰ ਦੇ ਰਾਜੇ ਵੀ ਨਾਲ ਰਲੇ ਸਨ ਉਹ ਵੀ ਮੈਂ ਤੁਹਾਨੂੰ ਛੋਟੀ ਜਿਹੀ ਬੇਨਤੀ ਕਰਦੇ ਹਾਂ ਬਾਈ ਧਾਰ ਦੇ ਰਾਜਿਆਂ ਨੂੰ ਜਦੋਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਆ ਉਹ ਵੀ ਆਏ ਸੀ ਕਿ ਮਹਾਰਾਜ ਸਾਡੀ ਵੱਖਰੀ ਪੰਗਤ ਬਣਾ ਕੇ ਸਾਨੂੰ ਅੰਮ੍ਰਿਤ ਛਕਾ ਦਿਓ ਮੇਰੀ ਇੱਕ ਬੇਨਤੀ ਹੋਣੀ ਧਿਆਨ ਦੇ ਨਾਲ ਸੁਣੋ ਮੇਰੇ ਵੀਰੋ ਅੱਜ ਬਹੁਤ ਵੱਡਾ ਮਸਲਾ ਹੈ ਅਜੇ ਵੀ ਸਾਡੇ ਪੰਥ ਦੇ ਵਿੱਚ ਦੁਬਧਾ ਬੜੀ ਵੱਡੀ ਖੜੀ ਹੋਈ ਹੈ ਚਾਹੇ ਕੋਈ ਟਕਸਾਲ ਹੋਵੇ ਚਾਹੇ ਕਿਸੇ ਵੀ ਤਰ੍ਹਾਂ ਦਾ ਵੀ ਹੋਵੇ ਰੌਲਾ ਕਿਤੇ ਨਾ ਕਿਤੇ ਕੋਈ ਨਾ ਕੋਈ ਹੈਗਾ ਅੰਮ੍ਰਿਤ ਦੇ ਬਾਟੇ ਦਾ ਪਿੱਛੇ ਕੁਛ ਸਾਲਾਂ ਤੋਂ ਇਹ ਰੌਲਾ ਪੈ ਰਿਹਾ ਹੈ ਕਿ ਕਈ ਥਾਈਂ ਅਜੇ ਵੀ ਅੰਮ੍ਰਿਤ ਦਾ ਬਾਟਾ ਜਾਲ ਕਰਕੇ ਵੰਡਿਆ ਜਾਂਦਾ ਗੱਲ ਕਿ ਆਪ ਸਤਨਾਮ ਮੈਂ ਬਹੁਤ ਵਾਰੀ ਇਹ ਬੇਨਤੀ ਕੀਤੀ ਹੈ ਸੰਨ 94-95 ਦੇ ਲਾਗੇ ਰਾਮਪੁਰ ਖੇੜਾ ਸਾਹਿਬ ਤੋਂ ਉਦੋਂ ਮਾਸਟਰ ਮਹਿੰਦਰ ਸਿੰਘ ਹੋਣੀ ਹੁੰਦੇ ਸੀ ਸੁਖਪਾਲ ਸਿੰਘ ਹੋਣੀ ਹੁੰਦੇ ਉਹ ਅੰਮ੍ਰਿਤ ਦੀ ਦਾਤ ਜਿਹੜੀ ਹੈ ਇੱਥੇ ਪੱਕੇ ਪੁਲ ਦੇਣ ਆਏ ਸੀ ਤੇ ਮੈਂ ਵੀ ਉਹਨਾਂ ਦੇ ਵਿੱਚ ਸੀ 95 ਦੀ ਗੱਲ ਹੈ ਉੱਥੇ ਇੱਕ ਜ਼ਿਮੀਦਾਰਾਂ ਦੇ ਪਰਿਵਾਰ ਦੇ ਵਿੱਚੋਂ ਸੀ ਤੇ ਇੱਕ ਬਾਲਮੀਕ ਭਾਈਚਾਰੇ ਦੇ ਵਿੱਚੋਂ ਕੋਈ ਬੀਬੀ ਆਈ ਦੋਨੇ ਇੱਕੋ ਪਿੰਡ ਨਹੀਂ ਆਏ ਉਹਨਾਂ ਨੇ ਕਿਤੇ ਕੰਮ ਕਰਨੀ ਹੋਊਗੀ ਕਿਉਂਕਿ ਮੈਂ ਉਸ ਵੇਲੇ ਐਜ ਪ੍ਰੈਜ਼ੀਡੈਂਟ ਮੈਂ ਉਸ ਸੰਗਤ ਦੇ ਵਿੱਚ ਸੀ ਅੰਮ੍ਰਿਤ ਵਿਲਾਖੀ ਸੀ ਸ਼ਾਇਦ ਸਤਪਾਲ ਸਿੰਘ ਹੋਣੀ ਹੈਗੇ ਆ ਉਹ ਪੰਜਾਬ ਪਿਆਰਿਆਂ ਦੇ ਜਥੇਦਾਰ ਸੀਗੇ ਸ਼ਾਇਦ ਉਹਨਾਂ ਦੇ ਮਾਇੰਡ ਵਿੱਚ ਕਿਤੇ ਹੋਵੇ ਇਹ ਗੱਲ ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਅੰਦਰ ਅਸੀਂ ਵੇਖਣ 100 ਦੇ ਉੱਤੇ ਸੀ 100 ਪਲੱਸ ਸੀ ਮੈਂਬਰ ਉਹ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਤੇ ਪਹਿਲਾਂ ਤਾਂ ਚੂੜੇ ਸਾਰਿਆਂ ਨੇ ਲੈ ਲਏ ਜਦੋਂ ਬਾਟੇ ਦੀ ਵਾਰੀ ਆਈ ਖੜੇ ਕਰਕੇ ਉਹ ਕਹਿੰਦੇ ਵੀ ਲੈਣ ਦੇ ਵਿੱਚ ਲੱਗ ਜਾਓ ਸਾਰਿਆਂ ਦੇ ਮੱਖ ਨੂੰ ਬਾਟਾ ਲਾਇਆ ਜਾਊਗਾ ਇੱਕੋ ਬਾਟੇ ਤੇ ਅੰਮ੍ਰਿਤ ਛਕਾਇਆ ਜਾਊਗਾ ਹੁਣ ਇਹੀ ਗੱਲ ਤਾਂ ਇਹੀ ਹੈ ਨਾ ਵੀ ਇੱਕੋ ਬਾਟੇ ਦੇ ਉੱਤੇ ਤੋਰਨਾ ਭੈਣ ਭਾਈ ਬਣਾ ਕੇ ਤੋਰਨਾ ਉਹ ਜਿਹੜੇ ਬਹੁਤ ਭਾਈਚਾਰੇ ਦੀ ਮਾਤਾ ਸੀ ਉਹਨੇ ਬਾਟੇ ਨੂੰ ਮੂੰਹ ਲਾ ਲਿਆ ਉਹ ਇੱਕ ਨੰਬਰ ਦੇ ਉੱਤੇ ਖੜੀ ਸੀ ਤੇ 3 ਨੰਬਰ ਦੇ ਉੱਤੇ ਉਹ ਮਾਤਾ ਉਹ ਖੜੀ ਸੀ ਜਿਹਨਾਂ ਦੇ ਉਹ ਕੰਮ ਕਰਦੀ ਸੀ ਜਿਹੜੇ ਪੰਜ ਪਿਆਰੇ ਸਾਹਿਬਾਨ ਬਾਟਾ ਲੈ ਕੇ ਗਏ ਉਹ ਕਹਿੰਦੇ ਜੀ ਮੈਂ ਨੀ ਇਹ ਚੋਂ ਪੀਣਾ ਕਹਿੰਦੇ ਕਾਹਦੇ ਕਹਿੰਦੇ ਉਹ ਸਾਡੇ ਜਿਹੜੀ ਬਾਲਮੀਕੀਆਂ ਦੀ ਜਨਾਨੀ ਜਨ ਇਹਦੇ ਵਿੱਚੋਂ ਕੀਤਾ ਸਤਨਾਮ ਪੰਜਾਂ ਸਿੰਘਾਂ ਨੇ ਉਸ ਲਈ ਸ਼ਾਸਤਰ ਲੈ ਲਿਆ ਮੇਰੇ ਮਾਇੰਡ ਦੇ ਵਿੱਚ ਅਜੇ ਵੀ ਉਹ ਗੱਲ ਯਾਦ ਹੈ ਜੁੜ ਵਾਲੇ ਸਿੰਘ ਏਦਾਂ ਦੇ ਹੋਣੇ ਚਾਹੀਦੇ ਉਹ ਕਹਿੰਦੀ ਵੀ ਲਿਆਓ ਇੱਕ ਸ਼ਾਸਤਰ ਉਹਨਾਂ ਨੇ ਉਸ ਨੂੰ ਲਾ ਕੇ ਕਹਿੰਦੇ ਮਾਤਾ ਤੁਸੀਂ ਅਸੀਂ ਯੋਗ ਨਹੀਂ ਸੰਗਤ ਵਿੱਚੋਂ ਬਾਹਰ ਚਲੇ ਉਸ ਵੇਲੇ ਵੀ ਅੰਮ੍ਰਿਤ ਦਾ ਰੌਲਾ ਪਿਆ ਸੀ ਕਿ ਮਹਾਰਾਜ ਜੀ ਧੀਰ ਸਿਰਵੇ ਨਾਈ ਕੁਮਾਰ ਜੂੜੇ ਸਾਰਿਆਂ ਨੂੰ ਇਕੱਠੇ ਕਰਕੇ ਤੇ ਇਹਨਾਂ ਨੂੰ ਇੱਕ ਪਲੈਟਫਾਰਮ ਤੇ ਲਈ ਆਉਂਦੇ ਮਹਾਰਾਜ ਅਸੀਂ ਉੱਚੀ ਜਾਤੀ ਵਾਲੇ ਉੱਚੇ ਲੋਕ ਹਾਂ ਤੇ ਤੁਸੀਂ ਸਾਨੂੰ ਅੰਮ੍ਰਿਤ ਜੀ ਜੇ ਦਾਤ ਦੇਣੀ ਹੈ ਅਸੀਂ ਤੁਹਾਡੇ ਚੇਲੇ ਬਣ ਜਾਂਦੇ ਹਾਂ ਅਸੀਂ ਤੁਹਾਡੇ ਸਿੱਖ ਬਣ ਜਾਂਦੇ ਹਾਂ ਪਰ ਬਾਟਾ ਸਾਡਾ ਵੱਖਰਾ ਕਰ ਦਿਓ ਮਹਾਰਾਜ ਕਹਿੰਦੇ ਨਹੀਂ ਇਹੋ ਮਨਦੀਪ ਦੇ ਲੋਕ ਨੇ ਜਿਹੜੇ ਲੱਖਾਂ ਦੇ ਵਿੱਚੋਂ ਵੀ ਮੇਰੇ ਗੁਰੂ ਪਿਤਾ ਦਾ ਸੀਸ ਲੈ ਕੇ ਇੱਥੇ ਪਹੁੰਚ ਗਏ ਸੀ ਆਪਣੇ ਸਤਿ ਸ੍ਰੀ ਅਕਾਲ ਆਓ ਮੈਂ ਇੱਧਰ ਦੀ ਤਵੱਜੋ ਘੱਟ ਕੇ ਜਿਸ ਪੈਟਰਨ ਨੂੰ ਮੁੱਖ ਰੱਖ ਕੇ ਤੁਰੇ ਹੋ ਆਪਾਂ ਸਾਂਝਾ ਕਰੀਏ ਇਹ ਬਾਈ ਧਾਰ ਦੇ ਰਾਜੇ ਮੁਗਲ ਜਿਹੜੀ ਫੌਜ ਹੈ ਉਹ ਗੁਰੂ ਸਾਹਿਬ ਨੂੰ ਘੇਰਾਬੰਦੀ ਕਰਕੇ ਬੈਠੀ ਹੈ ਕਸਮਾਂ ਖਾਧੀਆਂ ਜਾ ਰਹੀਆਂ ਨੇ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਲੇ ਜਾਓ ਅਸੀਂ ਕੁਝ ਨਹੀਂ ਆ ਰਹੇ ਹੁਣ ਭੁੱਖੜ ਭਾਣੇ ਸਿੰਘ ਨੇ 7-8 ਮਹੀਨੇ ਤੋਂ ਕੈਦ ਦੇ ਅੰਦਰ ਜਾਂ ਕਹਿ ਲਓ ਘੇਰਾਬੰਦੀ ਦੇ ਅੰਦਰ ਉਹ ਜਿਹੜੇ ਆ ਉਹ ਜੰਗ ਲੜ ਰਹੇ ਨੇ ਕੁਛ ਕੁ ਮੇਰੇ ਅੱਗੇ ਜਿਹੜੇ ਭੁੱਖ ਤੋਂ ਸਤਾਏ ਹੋਏ ਉਹਨਾਂ ਨੇ ਮਹਾਰਾਜ ਦੇ ਨਾਲ ਦੋ ਗੱਲਾਂ ਕੀਤੀਆਂ ਨੇ ਕਿ ਮਹਾਰਾਜ ਸਾਨੂੰ ਚਲੇ ਜਾਣਾ ਚਾਹੀਦਾ ਮਹਾਰਾਜ ਨੇ ਸਮਝਾਇਆ 2-4 ਦਿਨ ਰੁਕਦਾ ਇਹਨਾਂ ਦਾ ਹੁਣ ਬਲ ਖਤਮ ਹੋ ਗਿਆ ਨਹੀਂ ਮਹਾਰਾਜ ਤੁਸੀਂ ਕਿਲ੍ਹਾ ਛੱਡ ਦਿਓ ਉਹ ਕਸਮਾਂ ਖਾ ਰਹੇ ਨੇ ਪਰ ਕਹਿੰਦੇ ਨਹੀਂ ਇਹ ਕਸਮਾਂ ਨਹੀਂ ਖਾ ਰਹੇ ਝੂਠੇ ਲੋਕ ਨੇ ਨਹੀਂ ਮਹਾਰਾਜ ਗਊ ਦੀਆਂ ਕਸਮਾਂ ਖਾ ਰਹੇ ਨੇ ਕੁਰਾਨ ਦੀਆਂ ਕਸਮਾਂ ਖਾ ਰਹੇ ਨੇ ਮਹਾਰਾਜ ਨੇ ਫਿਰ ਕੌਤਕ ਰਚਾਇਆ ਸੀ ਬੜੇ ਕਿਤੇ ਗਿਆਨੀ ਗਿਆਨ ਸਿੰਘ ਜੀ ਦਾ ਤਵਾਰੀ ਗੁਰੂ ਖਾਲਸਾ ਕਹਿੰਦੇ ਮਹਾਰਾਜ ਨੇ ਅੰਦਰੋਂ ਠੀਕਰੀਆਂ ਖੁਰਜੀਆਂ ਦੇ ਉੱਤੇ ਲੱਦ ਕੇ ਤੇ ਉਹ ਜਿਹੜੇ ਬਾਹਰ ਘੋੜੇ ਖੋਤਿਆਂ ਦੇ ਉਹ ਖੋਤੀਆਂ ਲੱਦੀਆਂ ਹੁੰਦੀਆਂ ਸੀ ਥੱਲੇ ਉਹ ਜਿਹੜੀਆਂ ਠੀਕਰੀਆਂ ਪਾ ਕੇ ਉੱਤੇ ਮਾੜੀ ਮਾੜੀ ਮਾਇਆ ਪਾ ਕੇ
ਅਸਬਾਬ ਮਾਲ ਤੁਹਾਨੂੰ ਥੋੜਾ ਬਹੁਤ ਉਹਦੇ ਵਿੱਚ ਲੱਦ ਕੇ ਭੇਜ ਦਿੱਤਾ। ਸਿੰਘਾਂ ਨੂੰ ਕਿਹਾ ਵੀ ਤੁਸੀਂ ਸੁਚੇਤ ਰਹੇ ਹੋ ਤੇ ਕੌਤਕ ਤੁਹਾਨੂੰ ਕਰਕੇ ਹੁਣੇ ਦਿਖਾ ਦਿੰਦੇ ਵੀ ਕਿੰਨੇ ਕੁ ਸੱਚੇ ਨੇ। ਜਦੋਂ ਅਜੇ ਉਹ ਕਿਲੇ ਦੇ ਵਿੱਚੋਂ ਨਿਕਲੇ ਸੀ ਇਹਨਾਂ ਨੇ ਐਲੀ ਐਲੀ ਕਰਦਿਆਂ ਤਾਂ ਹਮਲਾ ਕਰ ਦਿੱਤਾ। ਸਿੰਘ ਫਿਰ ਕਿਲੇ ਦੇ ਵਿੱਚ ਚਲ ਗਿਆ। ਮਾਰਨ ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਇਹ ਲੋਕ ਜਿਹੜੇ ਨੇ ਇਹ ਸੱਚੇ ਲੋਕ ਨਹੀਂ ਇਹ ਝੂਠੇ ਲੋਕ ਨੇ ਇਹ ਤੁਹਾਡੇ ਉੱਤੇ ਪਿੱਠੜੇ ਵਾਰ ਕਰਦੇ। ਫਿਰ ਇਹ ਆਏ ਫਿਰ ਕਸਮਾਂ ਗਊ ਬਣਾ ਕੇ ਆਟੇ ਦੀ ਕੁਰਾਨ ਲੈ ਕੇ ਮਹਾਰਾਜ ਅਸੀਂ ਇਸ ਗੱਲ ਤੋਂ ਸ਼ਰਮਿੰਦਾ ਕਿ ਅਸੀਂ ਜਿਹੜੀ ਕਸਮ ਖਾਧੀ ਸੀ ਉਹਦੇ ਉੱਤੇ ਪੂਰੇ ਨਹੀਂ ਉਤਰ ਸਕੇ। ਮਹਾਰਾਜ ਸਾਧੂ ਤੋਂ ਤੁਹਾਡੇ ਉੱਤੇ ਰਤਨ ਘਰ ਵੀ ਯਕੀਨ ਨਹੀਂ ਹੈ। ਨਹੀਂ ਸਿੰਘਾਂ ਨੇ ਫਿਰ ਕਿਹਾ ਮਹਾਰਾਜ ਚਲੋ ਕੋਈ ਨੀ ਹੁਣ ਤਾਂ ਤੁਹਾਡੇ ਕੋਲ ਆਣ ਕੇ ਅਰਜਾਈਆਂ ਕਰ ਰਹੇ ਨੇ। ਮਹਾਰਾਜ ਨੇ ਕਿਲਾ ਛੱਡਣ ਦਾ ਫੈਸਲਾ ਕਰ ਲਿਆ। ਕਹਿੰਦੇ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਲੇ ਦੇ ਅੰਦਰ ਜਾ ਕੇ ਅਨੰਦਪੁਰ ਸਾਹਿਬ ਦੀ ਇਕੱਲੀ ਇਕੱਲੀ ਧਰਤੀ ਦੇ ਚੱਪੇ ਚੱਪੇ ਦੇ ਵਿੱਚ ਜਾ ਕੇ ਉਸ ਧਰਤੀ ਨੂੰ ਸਿਜਦਾ ਕਰ ਰਹੇ ਨੇ ਜਿੱਥੇ ਗੁਰੂ ਪਿਤਾ ਦਾ ਸੀਸ ਸੰਸਕਾਰ ਕੀਤਾ ਗਿਆ ਸੀ। ਉਸ ਧਰਤੀ ਤੇ ਜਾ ਕੇ ਇਸ ਧਰਤੀ ਨੂੰ ਆਖਰੀ ਫਤਿਹ ਬੁਲਾਉਣੀ ਹੈ। ਰਾਤ ਦਾ ਸਮਾਂ ਹੈ ਗੁਰੂ ਸਾਹਿਬ ਜੀ ਨੇ ਤਿਆਰੀ ਕਰਨ ਵਾਸਤੇ ਹੁਕਮ ਕੀਤਾ ਹੈ। ਕਹਿੰਦੇ ਨੇ ਕਿ ਗੁਰੂ ਕਲਕੱਤਾ ਪਾਤਸ਼ਾਹ ਮਹਾਰਾਜ ਜੀ ਗੁਰੂ ਪਿਤਾ ਦਾ ਜਿੱਥੇ ਸੀਸ ਦਾ ਸੰਸਕਾਰ ਕੀਤਾ ਗਿਆ ਉਸ ਧਰਤੀ ਤੇ ਪਹੁੰਚੇ ਨੇ ਆਖਰੀ ਫਤਿਹ ਬੁਲਾਉਣ ਲੱਗੇ ਨੇ ਤੇ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਫਤਿਹ ਬੁਲਾ ਕੇ ਨਿਕਲਣਾ ਹੈ। ਤਾਂ ਕਵੀ ਨੇ ਉਸ ਵੇਲੇ ਦੀ ਚੰਦ ਵੇਲੇ ਜਿਹੜੀਆਂ ਲਿਖੀਆਂ ਨੇ ਪਾਪ ਜੀ ਨੂੰ ਸੰਨੀ ਕਰਨੀ
ਤਕਰੀਬਨ ਅੰਤਮ ਰੂਪ ਰੇਖਾ ਤੇ ਤਿਆਰ ਕਰ ਦਿੱਤੀ ਸੀ ਉਹ ਸਰਸਾ ਦੀ ਭੇਟ ਕੀਤਾ 40 ਅਰਬ ਦਾ ਮਾਲ ਧਨ ਵੀ ਸਰਸਾ ਨੂੰ ਭੇਟ ਕੀਤਾ ਬਹੁਤ ਧਨ ਗੁਰੂ ਸਾਹਿਬ ਨੇ ਸਰਸਾ ਨੂੰ ਭੇਟ ਕਰ ਦਿੱਤਾ ਆਖੋ ਸਤਨਾਮ ਨਰਵਾਓ ਦੇ ਇਲਾਕੇ ਫਿਰ ਇਹਨਾਂ ਨੇ ਜਾ ਕੇ ਹਮਲਾ ਕੀਤਾ ਉੱਥੇ ਬਾਬਾ ਉਦੈ ਸਿੰਘ ਜੀ ਜੋ ਕਿ ਭਾਈ ਮਨੀ ਸਿੰਘ ਦੇ ਪੁੱਤਰ ਨੇ ਨਾਲ ਹੋਰ ਕੁਛ ਸਿੰਘ ਨੇ ਉਹਨਾਂ ਨੇ ਉੱਥੇ ਉਹਨਾਂ ਨੂੰ ਰੋਕਣ ਦਾ ਯਤਨ ਕੀਤਾ ਹੈ ਆਸਾ ਜੀ ਦੀ ਵਾਰ ਦਾ ਸਮਾਂ ਹੁੰਦਾ ਹੈ ਤਵੇਲਾ ਹੋ ਜਾਂਦਾ ਹੈ ਕਿਉਂਕਿ ਸ਼ੇਰਪੁਰ ਰਾਤ ਨੂੰ ਤਾਂ ਗੁਰੂ ਸਾਹਿਬ ਦੇ ਉੱਥੋਂ ਚਾਲਾ ਮਾਰਦੇ ਨੇ ਉੱਥੇ ਸੱਤ ਭੋ ਹੋ ਜਾਂਦੀ ਹੈ ਤੜਕਾ ਹੋ ਜਾਂਦਾ ਅੰਮ੍ਰਿਤ ਵੇਲੇ ਦਾ ਉਹ ਇਹਨਾਂ ਨਿਆਣੇ ਚੁੱਪ ਕਰਾਓ ਸਤਪੁਰ ਦਾ ਅੰਮ੍ਰਿਤ ਵੇਲਾ ਜਦੋਂ ਹੁੰਦਾ ਸਤਪੁਰ ਜੀ ਸਰਸਾ ਤੇ ਪਹੁੰਚ ਜਾਂਦੇ ਨੇ ਗਰੀਬ ਨਵਾਜ ਨੇ ਭਾਈ ਦਇਆ ਸਿੰਘ ਨੂੰ ਆਵਾਜ਼ ਮਾਰੀ ਹੈ ਦਇਆ ਸਿਆ ਕਰਤੇ ਦੀ ਸਿਰਕ ਸਲਾਹ ਕਰਨ ਦਾ ਵੇਲਾ ਹੋਇਆ ਹੈ